ईडी की रेट नहीं सीगी, ईडी की सर्च सीगी, क्योंकि विजिलेंस से जो भी केस होंदा हैगा उदो ईडी ने आना ही होंदा हैगा, वो आ गए ईडी की रेट होंदी ही हैगी है। असी अपने लैवल ते सारे अकाउंट्स चैक करने आ ते अकाउंट्स तो ऑलरेडी सबमिट होए हुए आ। मैनू की पता, थानू पता होगा, मैं घरों बाहर नहीं गई, मैनू कोई दस के गए हो। आशु जी कांग्रेस च सी, कांग्रेस च है और कांग्रेस च ही रहनगे। अज जिहड़ी टीम आई हैगी है, कोई ऐसी उन्होंने गल नहीं की, कोई उन्होंने जे मैं कहां कि सानू तंग किया ऐसा कुछ नहीं। उन्होंने अपने आराम नाल आके सर्च की, डॉक्यूमेंट्स पूछे, वो जो उन्होंने आशु जी नू जवाब देना सी उन्होंने आशु जी ने देता। सत श्री अकाल, तुसीं देख रहे हो डी फाइव चैनल पंजाबी ते मैं बलविंदर बिट्टू। बीते दिन ईडी वालों एक वड्डी कार्रवाई की गई सी, पंजाब दे साबका मंत्री भारत भूषण आशू दे घर दे उत्ते ईडी वालों छापेमारी की गई सी ते चर्चावां तेज़ हो चुकियां सन कि आशू हुण भाजपा दे विच शामिल होणगे, पर इन्हां सारियां चर्चावां दे उत्ते विराम लग चुकिआ है। उन्हां दी धर्म पत्नी ममता वालों बयान जारी किया गया कि आशु कांग्रेसी हन, कांग्रेसी सी अते कांग्रेसी ही रहणगे। ईडी अते विजिलेंस दी छापेमारी दा सामना कर रही पंजाब दे साबका मंत्री अते कांग्रेसी आगू भारत भूषण आशु दे भाजपा विच जाण दीआं चर्चावां चल रहीआं सी, जिसते हुण पूर्ण तौर ते विराम लग चुका है। दरअसल साबका मंत्री भारत भूषण आशु दी पत्नी ममता ने पत्रकारां नाल गलबात करदे होए दस्सिया कि आशु कांग्रेसी सी, कांग्रेसी है अते कांग्रेसी ही रहणगे, सब कुछ नॉर्मल है, किसी होर पार्टी विच जाण दा कोई भी सवाल पैदा ही नहीं हुंदा। उते दूजे पासे ईडी वल्लों बीते दिनी भारत भूषण आशु दे लुधियाना स्थित घर विच कीती गई रेड तों बाद ममता आशु दा की कहना है इह वी जाणदे आं। ईडी की रेड नहीं सीगी, ईडी की सर्च सीगी, क्योंकि विजिलेंस च जो भी केस हुंदा हैगा उदों ईडी ने आना ही हुंदा हैगा, वो आ गए, उन्होंने जो जो डॉक्यूमेंट्स मंगे या देखे वो लै गए, देखी लैके नहीं गए, देख के सारा कुछ वो चले गए। ते किस मकसद नूं लैके कीती गई सी, कोई उसके पिछे कारण की सीगा जिहड़ा सबमिट हुए हुए उन्होंने मंगे उन्होंने देते। मैम कितने बजे आए सी और कितने बजे तक थे? मेरे ख्याल 6:45 आए, क्योंकि मैं तो मंदिर गई हुई सी, तो 6:45 आए हूँ, मैं 6:15 गई हूँ जी। अंदर साथ में फिर मैम फिर डॉक्यूमेंट्स उन्होंने पहला सर्च किए ने, क्योंकि कितना ना कितने देखो उन्होंने ऐसा कोई वो नहीं किया, उन्होंने कहा भी अपने अकाउंट्स से तुम जो थोड़े को रिटर्न है तो वह दे दो, नहीं तो असं सर्च करा। ਡਾਕੂਮੈਂਟਸ ਉਹਨਾਂ ਨੇ ਮੰਗੇ ਸੀਗੇ ਵੀ ਤੁਹਾਡੇ ਕਿਹੜੇ ਕਿਹੜੇ ਡਾਕੂਮੈਂਟਸ ਹੈ, ਤੇ ਮੇਰੀ ਤਾਂ ਕੋਈ ਵੀ ਚੀਜ਼ ਲੁਕੀ ਹੋਈ ਨਹੀਂ ਹੈਗੀ, ਆਪਾਂ ਦੇ ਦਿਖਾਉਂਦੇ ਕੁਝ ਘਰ ਦੇ ਸਮਾਨ ਨੂੰ ਕੁਝ ਸਰਚ ਵਗੈਰਾ ਜਾਂ ਉਹਨਾਂ ਨੇ ਸਾਰਾ ਸਰਚ ਕੀਤਾ ਨੀਚੇ ਉੱਪਰ, ਇਹ ਮੈਨੂੰ ਨਹੀਂ ਪਤਾ ਹੈ, ਉਹਨਾਂ ਨੂੰ ਪਤਾ ਹੋਗਾ ਮੈਂ ਕਿਹੜਾ ਘਰ ਤੋਂ ਬਾਹਰ ਗਈ ਹਾਂ। ਕਾਉਂਸਲਰ ਵਗੈਰਾ ਵੀ ਸਾਪੇ ਜਿਹੜੇ ਤੁਹਾਡੇ ਉਹਨਾਂ ਦੇ ਵੀ ਕੁਝ ਲੈ, ਮੈਨੂੰ ਕੀ ਪਤਾ, ਤੁਹਾਨੂੰ ਪਤਾ ਹੋਗਾ ਮੈਂ ਘਰੋਂ ਬਾਹਰ ਨਹੀਂ ਗਈ, ਮੈਨੂੰ ਕੋਈ ਦੱਸ ਕੇ ਗਏ ਹੋ ਤੇ ਘਰ ਦੀ ਸਾਰੀ ਸਰਚ ਵਗੈਰਾ ਵੀ ਘਰ ਦੀ ਉਹਨਾਂ ਨੇ ਸਾਰੀ ਸਰਚ ਕੀਤੀ ਹੈਗੀ। ਤਾਂ ਕੀ ਲੱਗਦਾ ਕਿ ਕੀ ਕਹਿਣਾ ਚਾਹੋਗੇ ਪਹਿਲਾਂ ਪਿਛਲੇ ਸਾਲ ਵਿਜੀਲੈਂਸ ਦੀ ਕਾਰਵਾਈ ਤੇ ਹੁਣ ਈਡੀ ਦੀ ਸਰਚ ਨੂੰ ਲੈ ਕੇ ਕਿਸ ਤਰ੍ਹਾਂ ਦੇ ਰਹੇ ਹੋ? ਦੇਖੋ ਇਹ ਤੁਸੀਂ ਦੇਖੋ ਕਿ ਇਹ ਰਾਜਨੀਤੀ ਹੈ ਕਿ ਕੀ ਹੈ, ਤੁਹਾਨੂੰ ਕੀ ਲੱਗਦਾ ਆ? ਆਪਾਂ ਜੋ ਪਹਿਲਾਂ ਸੀਗੇ ਉੱਥੇ ਹੀ ਹੁਣ ਬੈਠੇ ਹੈਗੇ ਆ, ਜੋ ਉਹਨਾਂ ਨੇ ਡਾਕੂਮੈਂਟ ਮੰਗਿਆ, ਜੋ ਉਹਨਾਂ ਨੇ ਕਿਹਾ, ਆਪਾਂ ਸਾਰਾ ਉਹਨਾਂ ਨੂੰ ਦੇ। ਮੈਡਮ ਸੈਂਟਰ ਦਾ ਕਿਤੇ ਸੈਂਟਰ ਦਾ ਕਿਤੇ ਇਹ ਤਾਂ ਨਹੀਂ ਵੀ ਬੀਜੇਪੀ ਦੇ ਵਿੱਚ ਸ਼ਾਮਲ ਕਰੀਏ ਵੀ ਇਸ ਕਰਕੇ ਵੀ ਥੋੜੀ ਉਹਦੇ ਹਲਚਲ ਹੋਈ ਹੋਵੇ? ਇਹ ਉਹਨਾਂ ਨੂੰ ਪਤਾ ਹੋਊਗਾ ਸੈਂਟਰ ਨੂੰ ਜਾਂ ਈਡੀ ਨੂੰ, ਮੈਂ ਤਾਂ ਉਹ ਦੱਸ ਕੇ ਨਹੀਂ ਗਏ ਵੀ ਅਸੀਂ ਇਸ ਕਰਕੇ ਆਏ ਹਾਂ। ਮੈਮ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਬੀਜੇਪੀ ਨੂੰ ਸ਼ਾਮਿਲ ਹੋਣ ਦੀ ਜਿਹੜੀ ਚਰਚਾਵਾਂ ਚੱਲ ਰਹੀਆਂ ਸੀਗੀਆਂ ਉਸੇ ਚੀਜ਼ ਨੂੰ ਲੈ ਕੇ ਕਿਤੇ ਬੀਜੇਪੀ ਦੇ ਕੋਲ ਹਰ ਤੱਕ ਐਮਪੀ ਦਾ ਕੋਈ ਚੇਅਰ? ਅਕਸਰ ਕਾਂਗਰਸ ਦੇ ਨੁਮਾਇੰਦੇ ਐਲੀਗੇਸ਼ਨ ਲਾਉਂਦੇ ਰਹੇ ਆ ਕਿ ਈਡੀ ਅਤੇ ਸੀਬੀਆਈ ਦਾ ਦੁਰਉਪਯੋਗ ਕੀਤਾ ਜਾ ਰਿਹਾ, ਲੋਕਾਂ ਨੂੰ ਜਿਹੜੇ ਵਿਰੋਧੀ ਪਾਰਟੀਆਂ ਵਾਲਿਆਂ ਨੂੰ ਜਿਹੜਾ ਵਾ ਕਿਤੇ ਨਾ ਕਿਤੇ ਟਾਰਗੇਟ ਕੀਤਾ ਜਾ ਰਿਹਾ।
आशू जी कांग्रेस च सी, कांग्रेस च है और कांग्रेस च ही रहेंगे। आज जेडी टीम आई हैगी है, कोई ऐसी उन्होंने गल नहीं की, कोई उन्होंने जे मैं कह कि सानू तंग किया ऐसा कुछ नहीं। उन्होंने अपने आराम नाल आके सर्च की, डॉक्यूमेंट्स पूछे, वो जो उन्होंने आशू जी नू जवाब देना सी उन्होंने आशू जी ने देता, कोई ऐसी गल नहीं है। ਕਿਤੇ ਕੁਝ ਅੱਗੇ ਫਰਦਰ ਡੇਟਸ ਵੀ ਦਿੱਤੀ ਹੈ, ਕੋਈ ਅੱਗੇ ਕਾਰਵਾਈ ਨੂੰ ਜਾਂ ਬੁਲਾਇਆ ਵੀ ਹੈ? ਹਲੇ ਕੁਝ ਮੈਨੂੰ ਕਿੰਨੇ ਜਣੇ ਟੀਮ ਸੀਗੀ ਟੋਟਲ? ਮੈਨੂੰ ਕੁਝ ਨਹੀਂ ਪਤਾ, 5-6 ਜਣੇ ਸੀਗੇ, ਨੀਚੇ ਕਿੰਨੇ ਹੋਣਗੇ ਪਤਾ ਨਹੀਂ ਹੈ। ਆਸ਼ੂ ਜੀ ਦੇ ਉੱਪਰ ਇਹਨਾਂ ਦੀ ਮੈਂ ਕਹਿੰਦੀ ਹਾਂ ਵੀ ਹੱਦ ਨਾਲੋਂ ਜ਼ਿਆਦਾ ਵਿਸ਼ਵਾਸ ਹੈਗਾ, ਅਤੇ ਇਹਨਾਂ ਦਾ ਵਿਸ਼ਵਾਸ ਹੀ ਸਾਨੂੰ ਖੜ੍ਹੇ ਹੋਣ 'ਚ ਮਦਦ ਕਰਦਾ ਹੈਗਾ ਆ। ਸਾਡੀ ਤਾਕਤ ਹੀ ਇਹ ਹੈ, ਕਿਉਂਕਿ ਕਿਤੇ ਨਾ ਕਿਤੇ ਇਹਨਾਂ ਨੂੰ ਹੈ ਤਾਂ ਹੈ ਨਾ ਵੀ ਸਾਡਾ ਲੀਡਰ ਬੇਦਾਗ ਹੈ, ਅਤੇ ਸਾਡੇ ਲੀਡਰ ਨੂੰ ਐਵੇਂ ਫਾਲਤੂ ਦੇ ਪੰਗਿਆਂ 'ਚ ਪਾਇਆ ਹੋਇਆ। 1-7 ਮਹੀਨੇ ਅੰਦਰ ਪਹਿਲਾਂ ਲਾਇਆ ਆ, 3 ਮਹੀਨੇ ਹੁਣ ਆਇਆ ਨੂੰ ਹੋਇਆ ਹੈਗੇ ਆ, ਅਤੇ ਹੁਣ ED ਹੈ ਅੱਗੇ ਜੋ ਪਹਿਲਾਂ ਵਿਜੀਲੈਂਸ ਨੂੰ ਦਿੱਤਾ, ਹੁਣ ED ਨੇ ਦੇਖਣਾ ਹੈਗਾ, ਦੇਖ ਲੈਣ। ਵਿਜੀਲੈਂਸ ਜੇ ਉਹਨਾਂ ਦੇ ਘਰ ਹੋਈ ਹੈ ਤੇ ਸਾਰੇ ਫਿਰ ਵਿਜੀਲੈਂਸ ਕੇਸ ਵਾਲੇ ਹੀ ਹੋਣੇ ਆ, ਜਿਨ੍ਹਾਂ ਤੇ FIR ਹੋਈ ਹੈ ਫਿਰ ਉਹਨਾਂ ਤੇ ਹੀ ਹੋਈ ਹੋਏਗੀ। ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ, ਦੱਸਾਂਗੇ ਕੌਣ ਕਰ ਰਿਹਾ ਤੁਹਾਡੇ ਤੇ ਸਬਰ, ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ, ਉਭਰਾਂਗੇ ਪੰਜਾਬ ਦੀ ਆਵਾਜ਼ ਬਣ, ਹੋਣਗੇ ਹਰ ਪਹਿਲੂ ਤੇ ਰੋਸ ਚਰਚੇ, ਖੋਲਾਂਗੇ ਅੰਦਰੂਨੀ ਰਾਜ, ਬਣਾਂਗੇ ਬੁਲੰਦ ਆਵਾਜ਼, ਖੇਡ ਸਿੱਖਿਆ ਸਿਹਤ ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ, ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ, ਕੀ ਨੇ ਸਾਡੇ ਕਾਨੂੰਨ ਫਰਜ਼ ਤੇ ਅਧਿਕਾਰ, ਕੀ ਕਰਦੀ ਹੈ ਸਾਡੀ ਸਰਕਾਰ, ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ, D5 ਚੈਨਲ ਪੰਜਾਬੀ ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ, ਧਰਮ ਧਰੋਹਰ ਸਿਹਤ ਔਰ ਸੰਸਕ੍ਰਿਤੀ ਕੀ ਹੋਗੀ ਬਾਤ, ਅਬ D5 ਚੈਨਲ ਹਿੰਦੀ ਵੀ ਹੋਗਾ ਸਰ, D5 ਚੈਨਲ ਪੰਜਾਬੀ, ਆਪਣੀ ਧਰਤੀ ਆਪਣੇ ਲੋਕ। ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 ਚੈਨਲ ਪੰਜਾਬੀ, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।